ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਨਾ ਇੱਕ ਗੱਲ ਬਹੁਤ ਮਤਲਬ ਇੱਕ ਕਹਾਵਤ ਹੈ ਵੀ ਤੇਰਾ ਕੀ ਗਦੌੜਾ ਫੇਰਿਆ, ਅਤੇ ਉਹ ਗਦੌੜਾ ਅੱਜ ਤੁਹਾਨੂੰ ਦਿਖਾਉਣੇ ਆ ਅਤੇ ਇਹਦੀ ਹਿਸਟਰੀ ਆਪਾਂ ਜਾਣਾਂਗੇ ਸਰਦਾਰ ਪਰਮਜੀਤ ਸਿੰਘ ਕੜਿਆਲ ਤੋਂ। ਸਾਰੀ ਗੱਲਬਾਤ ਸੁਣਾਂਗੇ ਵੀ ਗਦੌੜਾ ਫੇਰਨ ਦੀ ਜਿਹੜੀ ਕਹਾਵਤ ਕਿੱਥੋਂ ਸ਼ੁਰੂ ਹੋਈ ਆ ਅਤੇ ਗਦੌੜਾ ਹੁੰਦਾ ਕੀ ਹੈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਚੀਜ਼ ਹੈ ਜੀ, ਗਦੌੜਾ ਕੀ ਹੁੰਦਾ ਜੀ? ਇਹ ਗਦੌੜਾ ਜੀ ਤਾਂ ਬਜ਼ੁਰਗ ਬੰਦੇ ਮਾਰਦੇ ਸੀ ਨਾ। ਹਾਂਜੀ, ਵੱਡੇ ਬੰਦੇ। ਠੀਕ ਹੈ ਜੀ। ਉਹਨਾਂ ਨੂੰ ਮਤਲਬ ਵੱਡਾ ਪੁਣੇ ਦੇ ਵਿੱਚ, ਠੀਕ ਹੈ ਜੀ, ਪਰਿਵਾਰ ਵੱਲੋਂ ਫੇਰਿਆ ਜਾਂਦਾ ਸੀਗਾ। ਠੀਕ ਹੈ ਜੀ। ਜਾਂ ਅਮੀਰ ਬੰਦੇ ਜਾਂ ਉਮਰ ਦੇ ਵਿੱਚ ਵੱਡੇ ਬੰਦੇ। ਠੀਕ ਹੈ ਜੀ। ਕੋਈ ਵੀ ਮੁਖੀ ਬੰਦਾ ਜਾਂ ਮਤਲਬ ਵੱਡਾ, ਇਹ ਤਾਂ ਕਾਫੀ ਖਰਚਾ ਆਉਂਦਾ ਹੁੰਦਾ ਸੀ। ਠੀਕ ਹੈ ਜੀ। ਤੇ ਹਰ ਇੱਕ ਨਹੀਂ ਸੀ ਇਹਨੂੰ ਮਤਲਬ ਪਿੰਡ ਦੇ ਵਿੱਚ ਭਰਪੇ ਤੌਰ ਤੇ ਵੰਡ ਸਕਦਾ। ਠੀਕ ਹੈ ਜੀ। ਇਹਨੂੰ ਵੰਡਣ ਨੂੰ ਕਹਿੰਦੇ ਸੀ ਫੇਰਨਾ। ਅੱਛਾ ਜੀ। ਹਾਂਜੀ। ਤੇ ਇੱਥੋਂ ਫਿਰ ਕਹਾਵਤ ਬਣੀ ਵੀ ਤੂੰ ਆਹ ਕੰਮ ਕਰਨ ਲੱਗਾ ਜਾਂ ਤੂੰ ਇਹ ਆਏ ਮੇਰੇ ਮੂਹਰੇ ਬੋਲ ਦੇ ਤੇਰਾ ਕੀ ਗਦੌੜਾ ਫੇਰਿਆ। ਠੀਕ ਹੈ ਜੀ। ਹਾਂਜੀ। ਮਤਲਬ ਇਹ ਇੱਕ ਕਹਿ ਸਕਦੇ ਉਸ ਟਾਈਮ ਤੇ ਇੱਕ ਚੰਗੀ ਚੀਜ਼ ਹੁੰਦੀ ਸੀ ਵੀ ਜਿਹਨੇ ਵੰਡਿਆ ਵੀ ਉਹ ਮਸ਼ਹੂਰ ਮੰਨਿਆ ਜਾਊਗਾ। ਮਸ਼ਹੂਰ ਮੰਨਿਆ ਜਾਂਦਾ ਸੀ ਤੇ ਬਾਕੀ ਤਾਂ ਖਰਚਾ ਆਉਂਦਾ ਸੀ। ਅੱਛਾ। ਜਦੋਂ ਕਿ ਆਏ ਗਏ ਤਾਂ ਖੰਡ ਦੀ ਚਾਹ ਲੋਕ ਦਿੰਦੇ ਹੁੰਦੇ ਸੀ। ਠੀਕ ਹੈ ਜੀ। ਘਰਾਂ ਦੇ ਵਿੱਚ ਗੁੜ ਦੀ ਪੀਂਦੇ ਹੁੰਦੇ ਸੀ, ਬਹੁਤ ਕਿਰਸਨਾ ਜ਼ਮਾਨੇ ਚੱਲਦੇ ਸੀ, ਅੱਜ ਤੋਂ ਕੋਈ 100-125 ਸਾਲ ਪਹਿਲਾਂ ਤਾਂ ਲੈ ਕੇ। ਠੀਕ ਹੈ ਜੀ। ਇਹ ਕਾਹਦਾ ਬਣਿਆ ਹੁੰਦਾ ਸੀਗਾ ਜੀ? ਇਹ ਖੰਡ ਦਾ। ਖੰਡ ਨੂੰ ਘਿਓ ਦੇ ਵਿੱਚ ਤਲ ਕੇ। ਠੀਕ। ਖੰਡ ਨੂੰ ਘਿਓ ਦੇ ਵਿੱਚ ਤਲ ਕੇ। ਹਾਂਜੀ। ਤੇ ਤੁਸੀਂ ਫਿਰ ਇਹ ਪੁਰਾਣਾ ਸਾਂਭੇ ਹੋਏ ਜਾਂ ਇਹ ਕਦੋਂ ਦਾ ਤੁਹਾਡੇ ਕੋਲ? ਨਹੀਂ ਜੀ, ਇਹ ਹਰਭਗਵਾਨ ਸਿੰਘ ਜਿਨ੍ਹਾਂ ਨੇ ਆਪਣੇ ਸਟੈਚੂ ਬਣਾਏ ਆ। ਠੀਕ ਹੈ ਜੀ। ਉਹਨਾਂ ਦੇ ਪਿੰਡ ਅੱਜ ਤੋਂ ਕੋਈ 10 ਸਾਲ ਪਹਿਲਾਂ ਤੱਕ ਚੱਲਦਾ ਰਿਹਾ। ਚੱਲਦਾ ਰਿਹਾ। ਹਾਂਜੀ। ਤੇ ਫਿਰ ਉਹ ਪੰਚਾਇਤ ਨੇ ਬੰਦ ਕਰਤਾ ਸੀ, ਜਿਹੜੇ ਗਰੀਬ ਘਰ ਆ ਉਹਨਾਂ ਨੂੰ ਸਾਰੇ ਪਿੰਡ ਦੇ ਵਿੱਚ ਘੱਟੋ ਘੱਟ ਵੀ ਅੱਧਾ ਵਿੱਚ ਖਰਚਾ ਕਰਨਾ ਔਖਾ ਸੀ। ਠੀਕ ਹੈ ਜੀ। ਜਿਵੇਂ ਹੁਣ ਕਈ ਥਾਵਾਂ ਦੇ ਭੋਗ ਤੇ ਵੀ ਜਲੇਬੀਆਂ ਨਹੀਂ ਕਰਨੀਆਂ, ਮਿੱਠਾ ਨਹੀਂ ਕਰਨਾ। ਹਾਂਜੀ ਹਾਂਜੀ। ਉਸ ਤਰ੍ਹਾਂ ਗਦੌੜਾ ਵੀ ਉਹਨਾਂ ਨੇ ਕਹਿੰਦਾ ਬੰਦ, ਪੰਚਾਇਤ ਨੇ ਕਿਹਾ ਵੀ ਹੁਣ ਤਾਂ ਨਹੀਂ ਹਟਦੇ, ਜੁਰਮਾਨਾ ਕਰ ਦਈਏ। ਠੀਕ ਹੈ ਜੀ। ਉਹ ਜਿਹੜੇ ਬਣਾਉਣ ਵਾਲੇ ਬੰਦੇ ਸੀ 8-10 ਸਾਲ ਪਹਿਲਾਂ। ਠੀਕ ਹੈ ਜੀ। ਉਹ ਜਿਹੜੇ ਬਣਾਉਂਦੇ ਸੀ ਉਹਨਾਂ ਤੋਂ ਸਪੈਸ਼ਲ ਇਹਨਾਂ ਨੇ ਮੇਰੇ ਹੱਥ ਤੇ ਬਣਵਾ ਕੇ ਲਿਆ ਕੇ ਦਿੱਤਾ, ਜਦੋਂ ਮੈਨੂੰ ਪਤਾ ਲੱਗੇ ਵੀ ਤੁਸੀਂ ਵਿਰਾਸਤ ਦੀਆਂ ਚੀਜ਼ਾਂ ਸਾਂਭਦੇ ਹੋ ਤਾਂ ਇਹ ਵੀ ਆਪਣੇ ਇੱਕ ਸੱਭਿਆਚਾਰ ਨਾਲ ਜੁੜਦੀ ਚੀਜ਼ ਹੈ ਜੀ। ਹਾਂਜੀ। ਠੀਕ ਹੈ ਜੀ। ਫਿਰ ਇਹ ਖਰਾਬ ਨਹੀਂ ਹੁੰਦਾ ਜੀ ਹੁਣ? ਇਹ ਜਿਵੇਂ ਖਰਾਬ ਨਹੀਂ ਹੁੰਦਾ ਜੀ, ਇਹ ਜਿਵੇਂ ਖੰਡ ਦੇ ਖਡੌਣੇ ਵੇਚਦੇ ਹੁੰਦੇ ਸੀ ਨਾ ਦੀਵਾਲੀ ਦੇ। ਠੀਕ ਹੈ ਜੀ। ਤੇ ਉਸ ਤਰ੍ਹਾਂ ਉਹ ਖਰਾਬ ਨਹੀਂ ਹੁੰਦੇ, ਇਹ ਪੂਰਾ ਤਲਿਆ ਗਿਆ। ਠੀਕ ਹੈ ਜੀ। ਹਾਂਜੀ। ਇਹ ਖਰਾਬ ਨਹੀਂ ਹੁੰਦਾ ਜੀ। ਅੱਛਾ ਜੀ। ਹਾਂਜੀ। ਤੇ ਆਹ ਦੇਖੋ ਦਰਸ਼ਕ ਵੀਰੋ। ਹਾਂਜੀ। ਇਹ ਹੁੰਦਾ ਜੀ, ਕਹਿੰਦੇ ਹੁੰਦੇ ਵੀ ਤੇਰਾ ਕੀ ਗਦੌੜਾ ਫੇਰਿਆ। ਹਾਂਜੀ। ਤੇ ਬਹੁਤ ਵੱਡੀ ਗੱਲ ਹੈ ਜੀ, ਤੁਸੀਂ ਹਰ ਇੱਕ ਚੀਜ਼ ਤੁਹਾਡੀਆਂ ਆਪਾਂ ਦਿਖਾਈਆਂ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਸਾਂਭਿਆ ਹੋਇਆ। ਹਾਂਜੀ। ਤੇ ਇਹ ਇੱਕ ਇਹਦੇ ਪਿੱਛੇ ਮੈਂ ਹੋਰ ਪੁੱਛਣਾ ਸੀਗਾ ਵੀ ਮਤਲਬ ਫਿਰ ਇਹ ਸਾਰੇ ਪਿੰਡ 'ਚ ਵੰਡਣਾ ਪੈਂਦਾ ਜਿਹਨੇ ਵੀ ਪਿੰਡ ਦੇ ਵਿੱਚ ਵੰਡਦੇ ਸੀ ਪ੍ਰੋਪਰ ਵੀ ਪੂਰਾ? ਹਾਂਜੀ ਹਾਂਜੀ। ਠੀਕ ਹੈ। ਖਰਚਾ ਬੜਾ ਹੋ ਜਾਂਦਾ ਸੀ, ਤਾਂ ਹੀ ਖਰਚਾ ਬੜਾ ਹੋ ਜਾਂਦਾ ਸੀ ਤੇ ਤਾਂ ਹੀ ਮਸ਼ਹੂਰੀ ਹੁੰਦੀ ਸੀ। ਠੀਕ ਹੈ ਜੀ। ਪਿੰਡ ਦੇ ਵਿੱਚ ਕੋਈ ਚੀਜ਼ ਵੰਡਣੀ। ਹਾਂਜੀ, ਵੀ ਬੰਦੇ ਦਾ ਨਾਂ ਹੋ ਜਾਂਦਾ ਸੀ ਭਈ ਉਹਦਾ ਉਹਨਾਂ ਦੇ ਵੰਡਿਆ। ਹਾਂਜੀ ਹਾਂਜੀ। ਤੇ ਉਹ ਤਾਂ ਹੀ ਫਿਰ ਕਹਿੰਦੇ ਵੀ ਤੇਰਾ ਕੀ ਗਦੌੜਾ। ਹੁਣ ਕਹਿੰਦੇ ਵੱਡਾ ਕੀਤਾ, ਹੁਣ ਤਾਂ ਚਲੋ ਹੋਰ ਹਿਸਾਬ ਨਾਲ ਵੱਡਾ ਕਰੀ ਜਾਂਦੇ। ਠੀਕ ਹੈ ਜੀ। ਉਹ ਇਹਦਾ ਹੁੰਦਾ ਸੀ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਜਾਣਕਾਰੀ ਦਿੱਤੀ ਤੇ ਰਹਿੰਦੀ ਦੁਨੀਆ ਤੇ ਲੋਕਾਂ ਕੋਲ ਇਹ ਵੀਡੀਓ 'ਚ ਜਾਣੀ ਆ ਸਾਂਭਦੀ, ਕਿਉਂਕਿ ਹਰ ਇੱਕ ਨੂੰ ਕਹਾਵਤ ਜ਼ਰੂਰ ਸੁਣੀ ਹੁੰਦੀ ਆ ਪਰ ਜਾਣਕਾਰੀ ਨਹੀਂ ਹੁੰਦੀ। ਜਾਣਕਾਰੀ ਨਹੀਂ ਹੁੰਦੀ। ਹਾਂ। ਤੇ ਤੁਸੀਂ ਇਹ ਬਹੁਤ ਵਧੀਆ ਜਾਣਕਾਰੀ ਦਿੱਤੀ, ਧੰਨਵਾਦ ਜੀ ਬਹੁਤ ਬਹੁਤ। ਤੁਹਾਡੀ ਮਿਹਰਬਾਨੀ। ਧੰਨਵਾਦ।